ਜ਼ੁਲੀਅਤ ਨਾਲ ਚਿਲਾਈ ਸਾਹਿਬ ਮੁਲ ਪਾਕਿਸਤਾਨ ਦੀ ਨਾਵਰਸਤੇ ਕਾਰੀ ਤਸੈਨ ਦੇ ਨਾਲ ਜ਼ਾਕਰ ਮਲਕ ਮੁਨਜ਼ਿਰ ਮਹਿਦੀ ਸਾਹਿਬ ਲਾਹੌਰ ਬਹੁਤ ਬੜਾ ਦਾਕਰ ਤੁਸੀਂ ਦੇ ਖਾਨ ਜ਼ਿਕਰ ਆਲੇ ਮੁਹੰਮਦ ਬਿਆਨ ਫਰਮਾਇਆ ਸਰ ਬਾਬੇ ਦੇ ਹੁਕਮੇ ਫਿਰ ਦੁਨੀਆ ਸ਼ਾਹ ਦਾ ਸਲਾਨਾ ਬਹੁਤ ਬੜਾ ਜਲਦ ਸਾਹਿਬ ਪਾਕਿਸਤਾਨ ਦਾ ਜੋ ਸਤੰਬਰ ਚ ਹੁੰਦਾ ਉਹ ਇਨਸ਼ਾਅੱਲਾ ਮੁਹਰਮ ਤਕਦੀਰ ਕਿ ਉਹਦੀ ਬੜੀ ਤੋਂ 24 ਦਸੰਬਰ ਹੋ ਗਿਆ ਦਿਨ ਰਾਤ ਬਾਬੇ ਦੇ ਸਲਾਨਾ ਪ੍ਰੋਗਰਾਮ ਹੈ ਨਜ਼ਦਾ ਜਿਹੜੀ ਸਰਗੋਦ ਦੇ ਸ਼ਹਿਰ ਹੁੰਦੀ ਆਈ ਉਹ 24 ਦਸੰਬਰ ਉਸ ਦਿਨ ਰਾਤ ਬਦਰ ਤਬੂ ਉਮਦਾ ਜ਼ਾਕਰੀਨ ਜ਼ਾਕਰ ਸ਼ੇਰ ਬਿਆਨ ਕਾਲਿਮ ਸੈਫ ਬੋਲ ਕੇ ਨਾਮ ਰਸੇ ਜਨਾਬ ਅਲ ਮੁਨਜ਼ਿਰ ਮੈਦੀ ਸਾਹਿਬ ਲਾਹੌਰ ਬਹੁਤ ਬੜੇ ਤੁਸੀਂ ਦੇ ਖਾਨ ਬਹੁਤ ਬੜੇ ਜ਼ਾਕਰ ਜ਼ਿਕਰ ਆਲੇ ਮੁਹੰਮਦ ਬਿਆਨ ਫਰਮੈਸਨ ਦਾ ਯਾਰਾ ਸ਼ੁਮਾਰ ਅਲ ਮਜ਼ਹਬ ਬਿੰਦਾਦਨ ਖਾਨ ਸ਼ਹਿਰ ਜ਼ੇਰ ਦਰਬਾਰ ਸਰਦਾਰ ਅਫੀਦ ਅਦਾ ਖਾਨ ਦਾ ਸਲਾਨਾ ਪ੍ਰੋਗਰਾਮ ਜੇ ਨਾਮ ਅਲ ਮੁਨਜ਼ਿਰ ਮੈਦੀ ਲਾਹੌਰ ਚੌਧਰੀ ਇਜਾਜ਼ ਹੁਸੈਨ ਛੜਵੀ ਅਲਾਮਾ ਗੁਲਾਮ ਜਾਫਰ ਜਤੋਈ ਬਾਬਾ ਜ਼ੁਰੀਅਤ ਇਮਰਾਨ ਜਨਾਬ ਸ਼ਫਕਤ ਮੁਹੰਮਦ ਖਾਨ ਦੀ ਸਾਜ਼ਿਸ਼ ਪਰ ਬਿੰਦਾਦਨ ਖਾਨ ਸ਼ਹਿਰ ਇਨਸ਼ਾਅੱਲਾ ਸਲਾਨਾ ਭਾਈ ਰਜ਼ਾ 13 ਅਪ੍ਰੈਲ 7 ਬਲਾਕ ਸਰੋਦਾ ਜ਼ੇਰ ਦਰਬਾਰ ਮੁਖਤਾਰ ਹੁਸੈਨ ਖੋਖਰ ਦਾ ਸਲਾਨਾ ਇਸ਼ਤਿਹਾਰ ਵਜੋਂ ਦੇ ਮੁਲਕ ਪਾਕਿਸਤਾਨ ਦੇ ਨਾਮ ਅਦਾ ਕਰ ਪੜਸਨ 4 ਜੂਨ ਇਨਸ਼ਾਅੱਲਾ ਤਰੀਕ ਮੈਜਾ ਕੋਟ ਮੁਹੰਮਦ ਯਾਰਾ ਚੱਕ ਜ਼ੇਰ ਦਾਮ ਜਨਾਬ ਅਲਾ ਮੁਹੰਮਦ ਅਕਰਮ ਜਦਰਾਮ ਸਾਹਿਬ ਦਾ ਸਲਾਨਾ ਪ੍ਰੋਗਰਾਮ ਇਨਸ਼ਾਅੱਲਾ ਉਸੇ ਮੁਲਕ ਦੇ ਨਾਮ ਅਦਾ ਕਰ ਪੜਸਨ ਕਾਲਕ ਸਾਹਿਬ ਦਾ ਜ਼ਾਕਰੀ ਜ਼ਾਕਰ ਸ਼ੇਰ ਬਿਆਨ ਮੁਲਕ ਇਨਾਮਰ ਸਿੰਘ ਜਨਾਬ ਮੁਨਜ਼ਿਰ ਮਹਿਦੀ ਸਾਹਿਬ ਲਾਹੌਰ ਜ਼ਿਕਰ ਆਲੇ ਮੁਹੰਮਦ ਬਿਆਨ ਫਰਮਾਇਆ ਸਰ ਇਹਨਾਂ ਦੇ ਬਾਅਦ ਜਨਾਬ ਸਫਦਰ ਅਬਾਸ ਖਾਨ ਬਲੋਚ ਉਹਨਾਂ ਦੇ ਬਾਅਦ ਅਲਾ ਮੁਹੰਮਦ ਅਬਾਸ ਉਮੀ ਸਾਹਿਬ ਲਾਹੌਰ ਵਕਫਾ ਜੁਮਾ ਨਿਮਾਜ਼ ਹੋ ਕਰੇ ਸਰ सलवाती में पढ़ो कि मजलिस कबूल हो जाए बनी मजलिस देवस तेरी की खातिर एक बाबा से बुलंद सलवात फरमा ਹੈ ਲਤੀ ਭਾਈ ਤੇ ਲਈ ਦੀ ਖੈਰਾਤ ਹੈ ਜਿਹੜਾ ਹਾਜ਼ਰੀ
ਹੋ ਮੰਜ਼ਰ ਕਰਨ ਮੈਂ ਹੁੰਦਾ ਵੇਖਣਾ ਹੋਵੇ ਸ਼ੀਆ ਦੇ ਜਿਹੜਾ ਸਿਰ ਹਲਾਵੇ ਮੈਂ ਅਦਬ ਪੜਿਆ ਕਿਆ ਨਮਾਜ਼ ਵਿੱਚ ਭਾਈ ਕਿਆ ਹੈ ਕਰਬਲਾ ਕਿਆ ਹੈ ਕਰਬਲਾ ਜਿਸ ਬੰਦੇ ਦੀ ਜ਼ਬਾਨ ਤੇ ਲੀਲ ਵਾਲੀ ਲਾ ਦੀ ਮੋਹਰ ਲੱਗੀ ਹੈ ਨਾ ਉਸ ਬੰਦੇ ਦੇ ਲਾ ਦੇ ਪਰ ਤੋਂ ਕੀ ਬਾਦਸ਼ਾਹ ਦੀ ਦੂਏ ਬੰਦੇ ਨੂੰ ਛੁੱਟੀ ਕਿਆ ਹੈ ਕਰਬਲਾ ਚਾਚਾ ਜ਼ਹੂਰ ਕਿਆ ਹੈ ਕਰਬਲਾ
حیثیت رکھتا ہے. جس بندے کی نعت لکھی اسے ہاتھ چومن نو دل کرتا ہے. ایڈی وڈی سدا لکھی جو پوری کائنات خلقی مرزا نواز صاحب سرکار دو عالم کی نالائن پاک دا صدقہ. لیکن بھلوال والے پورے پاکستان کا اجتماع میرے سامنے آؤ میں تمہیں دسا سچا آدھا کتوں سر اٹھاؤ ہلارے دیتا ہے میرا سبھی کو سجدہ کملی پڑھتے پیا میں. اچھا چلو ایک شعر اور پڑھ لے لیا.
شاہ صاحب کی گل نہ رہ جائے کہ پورا نہیں پڑھے، ایک شیر ہور پڑھ لے لے چاچا جی، بڑا بڑا شیر آ گیا، بڑا بڑا شیر آ گیا، بڑا بڑا شیر آ گیا، سر اٹھاؤ ہلالی خرچہ کملی، خرچہ کملی اس کا
ہاتھ منی نظر آ رہے مینو آدھے بھائی اس مظلومہ دا مسائل سنا اس بیوی دی قبر تے ڈیل اچھا کوئی نہیں سجدے تو کہاں رکھے
ٹردی ٹردی پیو دی قبر تے آ قبر چواز تھی زہرا میرے بات کیویں گزری پیو دی قبر سے نہرا لپڑ گئی رو رو کے آنی آئی جب